गेम शो नमस्ते सत श्री अकाल आदाब के मनाशन प्यारे दोस्तों प्यारे दर्शकों तुम देखना शुरू कर चुके हैं जस कैमरे की नज़र जो दीपक तमान थोड़े लिए हर सोमवार को शामी 7 बजे लेके आता जस टीवी के उत्ते। अज की सब तो पहली वड्डी खबर जी थोड़े साझी कर ली है, गुरु नानक देव यूनीवर्सिटी विखे संत प्रेम सिंह मुराले वाले की जांच चेयर स्थापित कर दी गई है। ये आपू ताज़ी खबर इंडिया तो अमृतसर तो आई हैगी है। गुरु नानक देव यूनीवर्सिटी विखे संत प्रेम सिंह मुराले वाले की याद चेयर स्थापित कर दी गई है, नाले नवे ब्लाक स्थापित करन दा नींह पत्थर भी रख दिया गया है। साढ़े को ताज़ी खबर आई हैगी रैंक इन द कंट्री एंड इज द ओनली स्टेट पब्लिक यूनिवर्सिटी टू अचीव इट इन द नॉर्दर्न इंडिया। सर वी आर द सेकंड क्लीनेस्ट यूनिवर्सिटी इन द कंट्री फॉर कंसेक्यूटिव 2 ईयर्स अवार्डेड बाय मिनिस्ट्री ऑफ HRD एंड डेवलपमेंट गवर्नमेंट ऑफ इंडिया। We are also one of the top 10 performing public universities in the country recognized by the Ministry of Education under the RUSA scheme. And we are known for our research activities and collectively as an institutional H index, we have risen to 115 in the last 4 years from 64 to 115. All this has been possible with unstinted support given by the government of Punjab, especially you, Honorable Chief Minister, sir. We are grateful for your patronage, sir. Bahut, bahut dhanwad, sir. Aur badi khushi di gall hai kyunki Luwana Bradari jehdi is vele hai gi ਐਨ ਕਹਿੰਦਾ ਮਤਲਬ ਕਿ ਮੋਰਚਾ ਕੱਢ ਕੇ ਸਭ ਤੋਂ ਅੱਗੇ ਬੜੀ ਪ੍ਰਗਤੀ ਕਰ ਰਿਹਾ ਹੈਗਾ, ਇੱਕ ਦੂਜੇ ਸਾਥ ਦੇ ਕੇ ਅੱਗੇ ਤੋਂ ਅੱਗੇ, ਜਿਸ ਤਰ੍ਹਾਂ ਕਿ ਹੁਣ ਕੱਲ੍ਹ ਹੀ ਤੁਸੀਂ ਲਾਈਵ ਵੇਖਿਆ ਸੀਗਾ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਬਰਸੀ ਪਹਿਲਾਂ ਅਸੀਂ ਤੁਹਾਨੂੰ ਦਿਖਾਲੀ ਸੀਗੀ, ਉਸ ਤੋਂ ਬਾਅਦ ਕੱਲ੍ਹ ਐਤਵਾਰ ਲਾਈਵ ਤੁਹਾਨੂੰ ਵਿਖਾਲਿਆ ਹੈਗਾ ਸਾਚਾ ਗੁਰੂ ਲਾਦੋਰੇ ਬਾਬਾ ਮੱਖਣ ਸ਼ਾਹ ਲਵਾਣਾ ਗੁਰੂ ਘਰ ਰਿਚਮੰਡ ਹਿੱਲ ਜਿਹੜਾ ਕਿ 114 ਸਟਰੀਟ ਦੇ ਉੱਤੇ ਹੈਗਾ। ਤੁਸੀਂ ਅੱਖੀਂ ਦੇਖਿਆ ਸੀਗਾ ਕਿ ਕਿਸ ਤਰੀਕੇ ਨਾਲ ਰੌਣਕਾਂ ਲੱਗੀਆਂ ਸੀਗੀਆਂ, ਫੈਮਿਲੀਜ਼ ਉੱਥੇ ਆਈਆਂ ਸੀਗੀਆਂ, ਬੱਚੇ ਨਜ਼ਾਰੇ ਲੈ ਰਹੇ ਸੀਗੇ, ਝੂਟੇ ਲੈਣ ਦੇ, ਹੋਰ ਖਾਣ ਪੀਣ ਦਾ ਸਾਰਾ ਕੁਝ ਕਰਦਾ ਸੀਗਾ। ਔਰ ਇਹ ਸਭ ਤੋਂ ਵੱਡੀ ਖਬਰ ਜਿਹੜੀ ਅੱਜ ਹੈਗੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿਖੇ ਜਿਹੜੀ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੀ ਇਹ ਚੇਅਰ ਸਥਾਪਿਤ ਕੀਤੀ ਗਈ ਹੈਗੀ, ਉਹਨਾਂ ਯਾਦ ਦੇ ਵਿੱਚ ਇਹ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਆ। ਅਤੇ ਆਓ ਫਿਰ ਹੁਣ ਆਪਾਂ ਆਪਣੀਆਂ ਅਗਲੀਆਂ ਖਬਰਾਂ ਵੱਲ ਵੱਧਦੇ ਹੈਗੇ ਹਾਂ। ਆਪ ਜੀ ਨੂੰ ਲੈ ਕੇ ਚੱਲਦੇ ਹੈਗੇ ਹਾਂ ਸਭ ਤੋਂ ਪਹਿਲਾਂ ਕਾਰਟਰੇਟ ਨਿਊ ਜਰਸੀ ਦੇ ਵਿੱਚ ਦਸ਼ਮੇਸ਼ ਦਰਬਾਰ ਗੁਰੂ ਘਰ ਦੇ ਵਿੱਚ ਹੋਏ ਇਲੈਕਸ਼ਨ। ਕੋਵਿਡ ਕਰਕੇ ਥੋੜ੍ਹਾ ਲੇਟ ਹੋਇਆ ਸੀਗਾ ਪਿਛਲੇ ਸਾਲ 2019 ਦੇ ਵਿੱਚ ਇਲੈਕਸ਼ਨ ਹੋਏ ਸੀਗੇ, ਔਰ ਉਸ ਤੋਂ ਬਾਅਦ ਹੁਣ ਹਰਦਿਆਲ ਸਿੰਘ ਜੌਹਲ ਜਿਹੜੇ ਕਿ ਮੌਜੂਦਾ ਪ੍ਰੈਜੀਡੈਂਟ ਸੀਗੇ ਉਹਨਾਂ ਨੇ ਹੀ ਅਨਾਊਂਸ ਕੀਤਾ ਜਦੋਂ ਇਲੈਕਸ਼ਨ ਦੇ ਵਿੱਚ ਵੋਟਾਂ ਗਿਣੀਆਂ ਗਈਆਂ, ਦੋਨੀਆਂ ਸਲੇਟਾਂ ਜਿਹੜੀਆਂ ਉੱਥੇ ਦੋਨੋਂ ਸਲੇਟਾਂ ਬੈਠੀਆਂ ਸੀਗੀਆਂ, ਸਲੇਟ ਏ ਅਤੇ ਬੀ। ਜਿਹੜੀ ਸਲੇਟ ਏ ਹੈਗੀ ਆ ਉਹ ਹੈਗੀ ਆ ਚੜ੍ਹਦੀ ਕਲਾ, ਔਰ ਇਹ ਜੇਤੂ ਕਰਾਰ ਹੋਏ ਹੈਗੇ ਆ, ਔਰ ਦੂਜੀ ਸਲੇਟ ਜਿਹੜੀ ਬੀ ਹੈਗੀ ਆ ਉਹ ਹੈਗੀ ਸੇਵਾਦਾਰਾਂ ਦੀ ਸਲੇਟ। ਸੋ ਕਿਸ ਤਰੀਕੇ ਨਾਲ ਇਲੈਕਸ਼ਨ ਹੋਏ, ਦੋਨੇ ਸਲੇਟਾਂ ਉੱਥੇ ਬੈਠੀਆਂ ਸੀਗੀਆਂ, ਲੋਕ ਬਾਹਰ ਬੈਠੇ ਇੰਤਜ਼ਾਰ ਕਰ ਰਹੇ ਸੀਗੇ ਜਦੋਂ ਵੋਟਾਂ ਗਿਣੀਆਂ ਜਾ ਰਹੀਆਂ ਸੀਗੀਆਂ ਮਸ਼ੀਨਾਂ ਦੇ ਰਾਹੀਂ। ਤੁਸੀਂ ਵੇਖ ਰਹੇ ਹੈਗੇ ਕਿਸ ਤਰੀਕੇ ਨਾਲ ਕਿ ਜਿਹੜਾ ਵੋਟਾਂ ਦੀ ਗਿਣਤੀ ਕਰਨ ਦੇ ਲਈ ਜਿਹੜੀ ਮੈਨੇਜਮੈਂਟ ਚੁਣੀ ਗਈ ਸੀਗੀ ਉਹ ਇਸ ਨੂੰ ਕੰਮ ਕਰ ਰਹੀ ਸੀਗੀ, ਔਰ ਉਸ ਤੋਂ ਬਾਅਦ ਹੋਈ ਅਨਾਊਂਸਮੈਂਟ ਕਿ ਕਿਹੜੀ ਸਲੇਟ ਜੇਤੂ ਹੈਗੀ ਆ। ਸੁਖਦੀਪ ਸੰਘਾ ਦੀ ਇਹ ਤੁਹਾਡੇ ਲਈ ਰਿਪੋਰਟ, ਕਾਰਟਰੇਟ ਨਿਊ ਜਰਸੀ। All right, I'm going to tell you who the new president is going to be. Your results of today's election are slate A 243 votes, slate B 187. You have a new president and he's standing right there. Slate A ਜਿਹੜੀ ਆ ਜਿਹੜੀ ਕਿ ਚੜ੍ਹਦੀ ਕਲਾ ਦੀ ਸਲੇਟ ਸੀ ਉਹਨੇ 243 ਵੋਟਾਂ ਲਈਆਂ, ਤੇ ਜਿਹੜੀ ਸਲੇਟ B ਆ ਸੇਵਾਦਾਰ ਉਹਨਾਂ ਦੀਆਂ 187 ਵੋਟਾਂ ਨੇ, ਅਤੇ ਇੱਕ ਵਾਇਡ ਹੋਈ ਆ ਅਤੇ 5 ਮਿਕਸ ਪਈਆਂ ਇੱਧਰ ਉੱਧਰ। ਇਨ ਅਦਰ ਵਰਡ ਸਲੇਟ ਏ ਚੜ੍ਹਦੀ ਕਲਾ ਵਾਲੀ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ, ਅਗਰ ਇਹਨੂੰ ਮੈਂ ਦੇਖਾਂ ਤਾਂ ਇਹ ਤਕਰੀਬਨ 56 ਵੋਟਾਂ ਦੇ ਉੱਤੇ ਜਿੱਤੇ। ਸਾਹਿਬ
अज रिजल्ट आया जो कि चढ़ती कला स्टेट स्लेट न गुरु महाराज की बख्श का सदका अज बहुमत प्राप्त होया। पठानकोट महरों के साई साहब सतगुरु श्री गुरु ग्रंथ साहब जी महाराज आप जी की कृपा के सदका इस पूरी स्लेट की जित हुई है, जिनी कि पूरी एंटायर स्लेट साढ़े नाल खड़ी है। भाई सतनाम सिंह विर गुरदावर सिंह ढिल्लों हरदयाल सिंह जौहल ते सारे साडे साथी जिन्होंने बड़ी मेहनत की है, बड़ी जबरदस्त कंपेन गुरु महाराज की कृपा के नाल हुई है। सो ये गुरु साहब ने सानू जो कि सेवा का माण बख्शिया है, गुरु साहब कृपा कर साडे उत्ते मेहर भरिया हथ रख के अपने दर घर की सेवा चढ़ती कला विच लैण। नॉर्मली बाईलॉज के मुताबक हर दूसरे साल तो बाद इलैक्शन होनी बनती है। ये तकरीबन 3 साल लंघ गए। जिहड़ी पहली इलैक्शन सी वो 16 जून नूं होई सी 2018 दे विच, वो तां लेट होई उदों करोना नहीं सी। गुरु घर दे किसी ने कचहरी विच लै गए जिहदी वजह करके इलैक्शन नहीं हो सकी। अवेंचुअली कोर्ट दे आर्डर दे नाल जून 16 2018 दे ये इलैक्शन होई। संगतां दा वी धन्नवाद है जिन्हां ने पूरे जोर दे नाल इस स्लेट नूं जताया है। बड़ी भारी गिनती दे विच रिकॉर्ड तोड़वी जित जिहड़ी है उस स्लेट ए नूं चढ़दी कला स्लेट नूं पई हैगी। और मैं इत्थे जरूर कह देना चाहुंदा कि जिहड़ी अज इलैक्शन होई है, काउंटिंग होई हैगी, ਇਹ ਕੋਰਟ ਦਾ ਮੋਨੀਟਰ ਜਿਹੜਾ ਖੁਦ ਇੱਥੇ ਵਿੱਚ ਸ਼ਾਮਿਲ ਸੀਗਾ, ਦੋਨਾਂ ਗਰੁੱਪਾਂ ਦੇ ਵਕੀਲ ਸ਼ਾਮਿਲ ਸਨ ਔਰ ਇਲੈਕਸ਼ਨ ਏਜੰਸੀ ਨੇ ਬੜੇ ਹੀ ਪਾਰਦਰਸ਼ੀ ਦੇ ਨਾਲ ਜਿਹੜੀ ਇਲੈਕਸ਼ਨ ਜਿਹੜੀ ਹੈਗੀ ਨੇਪਰੇ ਚਾੜੀ ਆ। ਸੋ ਤੁਸੀਂ ਵੇਖਿਆ ਕਿ ਕਿਸ ਤਰੀਕੇ ਨਾਲ ਇਲੈਕਸ਼ਨ ਦੀ ਗਿਣਤੀ ਕੀਤੀ ਗਈ ਵੋਟਾਂ ਦੀ, ਔਰ ਹਰਦਿਆਲ ਸਿੰਘ ਜੌਹਲ ਜਿਹੜੇ ਕਿ ਮੌਜੂਦਾ ਪ੍ਰੈਜੀਡੈਂਟ ਨੇ ਉਹਨਾਂ ਨੇ ਅਨਾਊਂਸਮੈਂਟ ਕੀਤੀ ਕਿ ਜਿਹੜੇ ਹੁਣ ਇਸ ਵੇਲੇ ਜੇਤੂ ਹੈਗੇ ਨੇ ਚੜ੍ਹਦੀ ਕਲਾ ਤੋਂ ਜਤਿੰਦਰ ਸਿੰਘ ਖਟੜਾ ਪ੍ਰੈਜੈਂਟ ਜੋ ਹੁਣ ਇਹ ਸੇਵਾਦਾਰ ਚੁਣੇ ਗਏ ਹੈਗੇ ਆ, ਔਰ ਸਤਨਾਮ ਸਿੰਘ ਬਿਰਕ ਵੀ ਉੱਥੇ ਨਜ਼ਰ ਆਏ ਕਿਉਂਕਿ ਉਹ ਹਮੇਸ਼ਾ ਹੀ ਇੱਕ ਉਹ ਆਗੂ ਨੇ ਜਿਹੜੇ ਕਿ ਹਮੇਸ਼ਾ ਹੀ ਬੱਚੜ ਕੇ ਕੋਈ ਵੀ ਜਿਹੜੇ ਪੰਜਾਬੀ ਕਮਿਊਨਿਟੀ ਦਾ ਕੰਮ ਹੁੰਦਾ ਉਹਦੇ ਵਿੱਚ ਉਹ ਦੇਖੇ ਜਾਂਦੇ ਹੈਗੇ ਆ। ਔਰ ਇੱਥੇ ਵੀ ਇਹ ਜ਼ਿਕਰਯੋਗ ਹੈਗਾ ਕਿ ਹਰਦਿਆਲ ਸਿੰਘ ਜੌਹਲ ਜਿਹੜੇ ਕਿ ਕਾਰਟਰੇਟ ਦੇ ਅੰਦਰ ਪਹਿਲੇ ਸਿੱਖ ਸਨ ਉਹਨਾਂ ਦਾ ਪਰਿਵਾਰ, ਫਿਰ ਉਸ ਤੋਂ ਬਾਅਦ ਹੁਣ ਤਾਂ ਕਾਰਟਰੇਟ ਕਰਤਾਰਪੁਰ ਬਣ ਗਿਆ ਹੈਗਾ ਆ। ਅਤੇ ਇਸ ਦੇ ਨਾਲ ਹੀ ਆਓ ਫਿਰ ਹੁਣ ਆਪਾਂ ਲੈ ਕੇ ਚੱਲਦੇ ਹੈਗੇ ਹਾਂ ਸੁਖਦੀਪ ਸੰਗਤ ਦੀ ਅਗਲੀ ਰਿਪੋਰਟ ਜਿਹੜੀ ਹੈਗੀ ਆ ਉਹ ਹੈਗੀ ਆ 15 ਅਗਸਤ ਇੰਡੀਪੈਂਡੈਂਸ ਡੇ ਦੀ। ਜੀ ਹਾਂ, ਅਤੇ ਇੰਡੀਅਨ ਕੌਂਸਲੇਟ ਦੇ ਵਿੱਚ ਪਹੁੰਚੇ ਔਰ ਪਿਛਲੇ ਹਫ਼ਤੇ ਹਿਕਸਵਿਲ ਦੇ ਵਿੱਚ ਇਸ ਦਿਨ ਨੂੰ ਮਨਾਇਆ ਗਿਆ ਇੰਡੀਅਨ ਡੇ ਪਰੇਡ ਨੂੰ IDPGUSA ਵੱਲੋਂ। ਅਤੇ ਇਸ ਮੌਕੇ CG ਰਣਧੀਰ ਜਸਵਾਲ ਔਰ ਹੋਰ ਵੀ ਪਤਵੰਤੇ ਸੱਜਣ ਉੱਥੇ ਪਹੁੰਚੇ ਸੀਗੇ ਇਸ ਸੈਲੀਬ੍ਰੇਸ਼ਨ ਦੇ ਵਿੱਚ ਲਈ। ਆਓ ਵੇਖਦੇ ਹਾਂ ਇੰਡੀਅਨ ਕੌਂਸਲੇਟ ਮੈਨਹੈਟਨ। मैं यह मंगल कामना करता हूँ कि हमारे देश, हमारे सभी देशवासी कोविड महामारी के प्रकोप से मुक्त हों तथा सुख और समृद्धि के मार्ग पर आगे बढ़े। एक बार पुनः आप सभी को मेरी शुभकामनाएं। धन्यवाद। जय हिंद। Thank you.
Today is a very special day. We are celebrating India's 75th Independence Day. On this occasion, I convey my warmest wishes to all our friends, to all members of the Indian American community here, to Indians here, to friends of India here. May you enjoy this day, this very special historic day for India, and may you continue to contribute to India's progress and prosperity. Thank you and Jai Hind. Hi, I'm Assemblywoman Jennifer Rajkumar. I'm the first Indian American woman elected to a New York State office, and I am so happy to be here at the Indian Consulate on the occasion of the 75th Independence Day of India. And we have an incredible crowd here, and I'm so proud to be here because my grandparents were a part of the struggle for Indian independence, and those stories have influenced my passion for civil rights and social justice, and that's the reason I am now the elected state assemblywoman. So happy Independence Day to everyone today. Very happy Independence Day to all of you. It's a very special 75th Independence Day for India, and it's just beginning of the celebration started from today for 75th celebration. And as you see, India is on top level in economy, as well as in sports, and a bright future for India, and really is a great moment for all of us. Again, I'm wishing a very happy, happy Independence Day. ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਅਤੇ ਮਿਲਦੇ ਹਾਂ ਤੁਹਾਨੂੰ ਬ੍ਰੇਕ ਦੇ ਬਾਅਦ। ਦੇਖਦੇ ਰਹੋ ਜਸ ਟੀਵੀ, ਜਸ ਕੈਮਰੇ ਦੀ ਨਜ਼ਰ। ਵੈਲਕਮ ਬੈਕ, ਨਿੱਘਾ ਸਵਾਗਤ ਤੁਹਾਡਾ ਜਸ ਕੈਮਰੇ ਨਜ਼ਰ ਦੇ ਵਿੱਚ। ਹਰ ਸੋਮਵਾਰ ਸ਼ਾਮ ਨੂੰ 7 ਵਜੇ ਤੁਸੀਂ ਵੇਖਦੇ ਹੈਗੇ ਹਾਂ ਕਿ ਅਮੈਰੀਕਾ ਦੇ ਅੰਦਰ ਕਿਸੇ ਵੀ ਸਟੇਟ ਦੇ ਵਿੱਚ ਜੋ ਸਾਡੀ ਕਮਿਊਨਿਟੀ ਹੈਗੀ ਆ ਉਹ ਕੀ ਕਰ ਰਹੀ ਹੈਗੀ ਆ। ਅਤੇ ਆਓ ਫਿਰ, ਅੱਜ ਕੱਲ੍ਹ ਤੀਆਂ ਦਾ ਬੜਾ ਚੱਲਿਆ ਹੈਗਾ ਆ, ਕਿਉਂਕਿ ਤੀਆਂ ਦਾ ਮਹੀਨਾ ਨਾ ਕਿ ਤੁਸੀਂ ਜਾਣਦੇ ਹੈਗੇ ਆ, ਮੈਂ ਇਹਦੇ ਬਾਰੇ ਕੀ ਵਿਆਖਿਆ ਕਰਾਂ ਪੂਰੀ। ਪੰਜਾਬ ਵੂਮੈਨ ਕਲਚਰ ਐਸੋਸੀਏਸ਼ਨ 8 ਅਗਸਤ ਨੂੰ ਇਹਨਾਂ ਨੇ ਤੀਜ ਮੇਲਾ 2021 ਵਰਜੀਨੀਆ ਦੇ ਵਿੱਚ ਮਨਾਇਆ, ਔਰ ਇਹ ਉਹਨਾਂ ਦਾ 9ਵਾਂ ਮੇਲਾ ਹੈਗਾ ਆ। ਔਰ ਇੱਥੇ ਮੌਕੇ ਦੇ ਉੱਤੇ ਕੀ ਜਵਾਨ, ਕੀ ਬਜ਼ੁਰਗ, ਔਰ ਕੀ ਛੋਟੇ ਛੋਟੇ ਬੱਚੇ, ਸਾਰਿਆਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਹੈਗਾ। ਇਹਦੇ ਵਿੱਚ ਬਹੁਤ ਸਾਰੇ ਪ੍ਰਾਈਜ਼ ਜਿਹੜੇ ਹੈਗੇ ਆ ਉਹ ਵੀ ਵੰਡੇ ਗਏ, ਕਿਉਂਕਿ ਮਿਸ ਪੰਜਾਬਨ ਵੀ ਹੋ ਸਕਦਾ, ਹੋਰ ਵੀ ਹੋ ਸਕਦਾ। ਖਾਸ ਤੌਰ ਦੇ ਉੱਤੇ ਜਿਹੜੀ ਇਹਦੀ ਮੇਨ ਅਟ੍ਰੈਕਸ਼ਨ ਸੀਗੀ, ਡੋਲੀ ਸ਼ਾਹ ਕੈਨੇਡਾ ਤੋਂ ਸਿੰਗਰ ਆਏ, ਔਰ ਉਹਨਾਂ ਦੇ ਨਾਲ ਨਾਲ ਨਰਿੰਦਰ ਮਾਵੀ ਨੇ ਵੀ ਐਨ ਕਹਿੰਦਾ ਮਤਲਬ ਕਿ ਉੱਥੇ ਆਪਣਾ ਰੰਗ ਬੰਨਿਆ। ਆਓ ਲੈ ਕੇ ਚੱਲਦੇ ਹੈਗੇ ਸਰਬਿਕ ਸਿੰਘ ਮਾਨਕੂ ਦੀ ਇਹ ਰਿਪੋਰਟ, ਵਰਜੀਨੀਆ, ਵਾਸ਼ਿੰਗਟਨ DC। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਐਸੀ, ਸਤਿ ਸ਼੍ਰੀ ਅਕਾਲ। ਓਕੇ ਬੇਟੇ, ਫੁਲਕਾਰੀ ਕਿਹੜੀ ਆ? ਇੱਥੇ ਆ। ਲਹਿੰਗਾ ਘੱਗਰਾ ਕਿਹਨੂੰ ਕਹਿੰਦੇ ਆ? ਲਹਿੰਗਾ ਕੀ ਹੈ? ਲਹਿੰਗਾ ਘੱਗਰਾ ਕੀ ਹੈ? ਵਟ ਇਜ਼ ਦ ਘੱਗਰਾ ਔਰ ਵਟ ਇਜ਼ ਦ ਲਹਿੰਗਾ? ਨਾਮ ਸਹਿਜ ਨਾਮ ਕੌਰ ਹੈ, ਤਾਂ ਅੱਜ ਮੈਂ ਗਾਣਾ ਸੁਣਾਉਣ ਲੱਗੀ ਹਾਂ। ਮੱਖਣ ਤੇ ਸੰਧੂਰ ਰੰਗ ਮਾਈਦਾ ਸ਼ਾਵਾ ਰੰਗ ਮਾਈਦਾ ਸ਼ਾਵਾ ਰੰਗ ਮਾਈਦਾ ਮੱਖਣ ਤੇ ਸੰਧੂਰ ਰੰਗ ਮਾਈਦਾ ਸ਼ਾਵਾ ਰੰਗ ਮਾਈਦਾ ਸ਼ਾਵਾ ਰੰਗ ਮਾਈਦਾ ਇੱਕ ਮੇਰੀ ਸੱਸ ਨੀ ਬੋਲੀ, ਹਾਏ ਸੱਸ ਨੀ ਬੋਲੀ, ਸਾਤੋਂ ਮੰਮੀ ਜੀ ਅਖਵਾਵੇ, ਸਾਤੋਂ ਆਖਿਆ ਨਾ ਜਾਵੇ, ਬੁੱਢੀਏ ਨਿਕਲ ਜਾਵੇ ਰੰਗ ਮਾਈਦਾ। ਉੱਚਾ
ਜਾਂਦੀ ਕੁੜੀਏ ਜਾਂਦੀ ਕੁੜੀਏ ਤੱਕ ਲਿਆ ਬਾਜ਼ਾਰ ਵਿੱਚੋਂ ਚਾਂਦੀ ਨੀ ਤੇਰੇ ਨਾਲੋਂ ਬਾਂਦਰੀ ਚੰਗੀ ਜਿਹੜੀ ਨਿੱਤ ਮੁਕਲਾ ਹੈ ਜਾਂਦੀ ਨੀ ਤੇਰੇ ਨਾਲੋਂ ਬਾਂਦਰੀ ਚੰਗੀ ਨਹੀਂ ਹੁਣ ਇੱਥੇ ਖੜੀਆਂ ਮੇਨੋ ਮੈਂ ਨਹੀਂ ਹੋਈ ਜਾਊਂਗੀਆਂ ਤੁਹਾਡੀ ਨਾਨਕੀਆਂ ਨੂੰ ਚਾਹ ਪਾਣੀ ਪੁੱਛਣ ਦਾ ਰਿਵਾਜ਼ ਹੈ ਨਹੀਂ ਲੱਗਦਾ ਜਿਹੜੇ ਮੇਲ ਆਉਂਦਾ ਹੈ ਨਾ ਵਿਆਹ ਦੇ ਵਿੱਚ ਨਾਨਕੇ ਵੀ ਆਉਂਦੇ ਆ ਦਾਦਕੇ ਵੀ ਆਉਂਦੇ ਆ ਇੱਕ ਨਾਨਕਾ ਮੇਲ ਹੁੰਦਾ ਇੱਕ ਦਾਦਕਾ ਮੇਲ ਹੁੰਦਾ ਹੈ ਅਤੇ ਜਿਹੜੀਆਂ ਲੇਡੀਜ਼ ਨੇ ਉਹਨਾਂ ਨੂੰ ਕਿਵੇਂ ਮਿਲਣਾ ਮੇਰੇ ਨਾਮ ਦੀਆਂ ਪਲੀਜ਼ ਜੁਆਇਨ ਮੀ ਡਰ ਡਰ ਕੇ ਨਾ ਖਲੋਵੋ ਕਿਉਂਕਿ ਤੁਸੀਂ ਤਾਂ ਵਿਨਰ ਹੋ ਸੋ ਜੇ ਇੱਕ ਤਾਲੀਆਂ ਧੀਆਂ ਪੰਜਾਬ ਦੀਆਂ ਵੈਸੇ ਅਸੀਂ ਫਸਟ ਪ੍ਰਾਈਜ਼ ਜਿਹੜਾ ਦੇਣਾ ਸੀ $500 ਬੈਸਟ ਕੀਤਾ ਟੀਮ ਨੂੰ ਦੇਣਾ ਸੀ ਪਰ ਇਹ ਲੋਕ ਕਿਉਂਕਿ ਪ੍ਰੋਫੈਸ਼ਨਲ ਨੇ ਇਹਨਾਂ ਨੂੰ ਮਿਸਟਰ ਗਿੱਲ ਕੁਲਦੀਪ ਗਿੱਲ ਔਰ 24/7 ਮੀਡੀਆ ਪ੍ਰਜੈਂਟ ਕਰ ਰਹੇ ਨੇ $500 ਦਾ ਗਿਫਟ ਅਵਾਰਡ ਇੱਧਰ ਹੋ ਜਾਵੇ ਸੈਂਟਰ ਚ ਸਤਿ ਸ਼੍ਰੀ ਅਕਾਲ ਮੇਰਾ ਨਾਮ ਨਾਜ਼ਪ੍ਰੀਤ ਕੌਰ ਵੀ ਆਰ ਐਟ ਦ ਪੰਜਾਬੀ ਮੇਲਾ ਦੀਆਂ ਤੇਜ ਬਾਈ ਪੰਜਾਬੀ ਵੁਮੈਨ ਕਲਚਰ ਐਸੋਸੀਏਸ਼ਨ ਇਨ ਦ DMV ਮੈਨੂੰ ਬਹੁਤ ਚੰਗਾ ਲੱਗਦਾ ਆਉਣਾ ਐਂਡ ਸੀਇੰਗ ਆਲ ਦ ਪੰਜਾਬੀ ਵੁਮੈਨ ਡਿਸਪਲੇ ਦੇਅਰ ਕਲਚਰ ਐਂਡ ਫੋਕਨੈਸ ਇਸ ਸਾਲ ਆਪਾਂ ਇੱਕ ਮਿਸ ਦੀਆਂ ਪੰਜਾਬਣ ਪੈਜੈਂਟ ਕੀਤਾ ਹੈ ਜਿੱਥੇ 3 ਜਨਰੇਸ਼ਨਸ ਕੰਪੀਟ ਕੀਤੇ ਨੇ ਫਸਟ ਪਲੇਸ ਵਾਸਤੇ ਐਂਡ ਇੱਕ ਹੋਰ ਕੰਪੀਟੀਸ਼ਨ ਆਪਾਂ ਐਡ ਕੀਤਾ ਆ ਜਿਹੜਾ ਗਿੱਧਾ ਕੰਪੀਟੀਸ਼ਨ ਹੈ ਜਿਸ ਇਸ ਦੇ ਵਿੱਚ ਵੀ 3 ਜਨਰੇਸ਼ਨਸ ਕੰਪੀਟ ਕੀਤੇ ਨੇ ਸੀਨੀਅਰਸ ਜਿਹੜੇ ਮਿਡਲ ਏਜ ਨੇ ਐਂਡ ਜੂਨੀਅਰਸ ਐਂਡ ਇੰਨੇ ਸਾਰੇ ਜਨਰੇਸ਼ਨਸ ਟੁਗੈਦਰ ਨੱਚ ਕੇ ਬੜਾ ਅੱਛਾ ਲੱਗਿਆ ਮੈਂ ਹਾਂ ਮੋਨੀ ਗਿੱਲ ਔਰ ਅੱਜ ਮੇਲਾ 30 'ਤੇ ਬੜੀਆਂ ਰੌਣਕਾਂ ਲੱਗੀਆਂ ਜਿਹੜਾ ਵਾਸ਼ਿੰਗਟਨ DC ਵਿੱਚ ਮਨਾਇਆ ਜਾਂਦਾ ਹੈ ਔਰ ਅਸੀਂ ਇਹ ਔਰਗਨਾਈਜੇਸ਼ਨ ਜਿਹੜੀ PWC ਹੈ ਫਸਟ ਔਰਗਨਾਈਜੇਸ਼ਨ ਹੈ ਜਿਨ੍ਹਾਂ ਨੇ ਮੇਲਾ 30 ਦਾ ਸ਼ੁਰੂਆਤ ਕੀਤੀ ਇਸ ਵਾਸ਼ਿੰਗਟਨ DC 'ਚ ਜਿੱਥੇ ਕਿ ਮੇਰੀ ਟੀਮ ਨੇ ਨਾਲ ਮੋਢੇ ਨਾਲ ਮੋਢਾ ਲਾ ਕੇ ਬਹੁਤ ਸਾਥ ਦਿੱਤਾ ਭੁਪਿੰਦਰ ਚਾਹਲ PWC ਦੇ ਅਸੀਂ ਮੈਂਬਰ ਹਾਂ ਦੋਨੋਂ ਮੋਣੀ ਅਤੇ ਮੈਂ ਹੋਰ ਵੀ ਸਾਡੇ ਕਾਫੀ ਭੈਣਾਂ ਮੈਂਬਰ ਨੇ ਐਕਚੁਅਲੀ PWC ਹੈ ਸਾਰਿਆਂ ਦਾ ਮੇਲਾ ਆ ਐਤਕੀ ਮੇਲਾ ਇੰਨਾ ਕੁ ਸੋਹਣਾ ਚੱਲਿਆ ਵਾ ਉਹਦੇ ਵਿੱਚ ਤਿੰਨ ਦੀ ਵੀ 4 ਜਨਰੇਸ਼ਨਸ ਨੇ ਹਿੱਸਾ ਲਿਆ ਆ ਗਿੱਧੇ ਦੇ ਵਿੱਚ ਔਰ ਬੜਿਆ ਸੋਹਣਾ ਪ੍ਰੋਗਰਾਮ ਚੱਲਿਆ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਨਰਿੰਦਰ ਮਾਵੀ ਅਤੇ ਅੱਜ ਵਰਜੀਨੀਆ ਦੇ ਵਿੱਚ ਧੀਆਂ ਦਾ ਬਹੁਤ ਵਧੀਆ ਪ੍ਰੋਗਰਾਮ ਹੋਇਆ ਬਹੁਤ ਰੌਣਕ ਮੇਲਾ ਸੀ ਸਾਰੀਆਂ ਧੀਆਂ ਭੈਣਾਂ ਨੇ ਬਹੁਤ ਜ਼ਿਆਦਾ ਆਪਣਾ ਇੰਜੋਏ ਕੀਤਾ ਹੈ ਤੇ ਸੌਣ ਦਾ ਮਹੀਨਾ ਭਾਗਾਂ ਵਿੱਚ ਬੋਲਣ ਮੋਰ ਵੇ ਮੈਂ ਨਹੀਂ ਸੋਹਰੇ ਜਾਣਾ ਗੱਡੀ ਨੂੰ ਖਾਲੀ ਤੋਰ ਵੇ ਮੈਂ ਨਹੀਂ ਸੋਹਰੇ ਜਾਣਾ ਗੱਡੀ ਨੂੰ ਖਾਲੀ ਮੋੜ ਵੇ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਡੋਲੀ ਸ਼ਾਹ ਜਸ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਅਸੀਂ ਆਏ ਹਾਂ ਇੱਥੇ ਵਰਜੀਨੀਆ ਦੇ ਵਿੱਚ ਧੀਆਂ ਮਨਾਉਣ ਸਾਰਿਆਂ ਨੇ ਬਹੁਤ ਰੰਗ ਬੰਨਿਆ ਅਤੇ ਬਹੁਤ ਮਜ਼ਾ ਆਇਆ ਗਾ ਕੇ ਮੈਨੂੰ ਬਹੁਤ ਚੰਗਾ ਲੱਗਿਆ ਮੈਂ ਟੋਰਾਂਟੋ ਤੋਂ ਸਪੈਸ਼ਲੀ ਇੱਥੇ ਧੀਆਂ ਤੁਹਾਡੇ ਨਾਲ ਮਨਾਉਣ ਆਈ ਅਤੇ ਆ ਗਏ ਆਪਣੇ ਜਰਾ ਮੈਂ ਚੜਾਉਣੀਆਂ ਨੇ ਚੂੜੀਆਂ ਵੇਖੀ ਭਾਬੀ ਉੱਥੇ ਕਿਵੇਂ ਜੁੜੀਆਂ ਨੇ ਕੁੜੀਆਂ ਮੈਂ ਵੀ ਉਹਦੇ ਕੋਲੋਂ ਲੈਣਾ ਮੈਂ ਵੀ ਉਹਦੇ ਕੋਲੋਂ ਲੈਣਾ ਛੱਲਾ ਭਾਬੀ ਇਹ ਨਹੀਂ ਜਦੋਂ ਹੋਊ ਬਣ ਜਾਰਾ ਕੱਲਾ ਭਾਬੀ ਇਹ ਨਹੀਂ ਜਦੋਂ ਹੋਊ ਬਣ ਜਾਰਾ ਹੋ ਸਤਿ ਸ਼੍ਰੀ ਅਕਾਲ ਜੀ ਹੁੱਲੇ ਹੁਲਾਰੇ ਆਏ ਹੁੱਲੇ ਹੁੱਲੇ ਸੋ ਕਹਿਣ ਦਾ ਮਤਲਬ ਕਿ ਬੜਾ ਚੰਗਾ ਲੱਗਦਾ ਹੈਗਾ ਜਦੋਂ ਖਾਸ ਤੌਰ 'ਤੇ ਨਿਆਣੇ ਵੀ ਪਾਰਟੀਸਪੇਟ ਕਰਦੇ ਹੈਗੇ ਆ ਅਤੇ ਅੱਜ ਦੀਆਂ ਕਹਾਣੀਆਂ ਇੱਥੇ ਤੱਕ ਹੀ
ਮਿਲਾਂਗੇ ਅਗਲੇ ਹਫ਼ਤੇ ਕੁਛ ਹੋਰ ਇੱਕ ਨਵੀਆਂ ਕਹਾਣੀਆਂ ਦੇ ਨਾਲ। ਦਿਓ ਇਜਾਜ਼ਤ, ਪਰ ਯਾਦ ਰੱਖੋ info@justbroadcasting.com, deepak@justbroadcasting.com ਆਪਣਾ ਕੋਈ ਸੁਨੇਹਾ ਦੇਣਾ ਹੋਵੇ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੈਗੇ ਆ। ਸਤਿ ਸ਼੍ਰੀ ਅਕਾਲ, ਰੱਬ ਰਾਖਾ।